ਬਈ ਗੱਲ ਇੱਦਾਂ ਆ, ਚਾਹ ਕਦੀ ਪੀਤੀ ਹੈ ਨਹੀਂ ਆ, ਪਰ ਪਹਾੜਾਂ 'ਚ ਆ ਕੇ ਪੀਣੀ ਪੈਣੀ ਆ, ਕਿਉਂਕਿ ਯਾਰ ਇੱਥੇ ਨਾ ਠੰਡ ਬਹੁਤ ਜ਼ਿਆਦਾ ਆ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਕਿਵੇਂ ਹੋ ਜੀ? ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਅਤੇ ਵੈਲਕਮ ਤੁਹਾਡਾ ਸਾਡੇ ਯੂਟਿਊਬ ਚੈਨਲ 'ਤੇ। ਅਤੇ ਅੱਜ ਤਰੀਕ ਹੈਗੀ ਆ 3 ਫਰਵਰੀ, ਅਤੇ ਮੌਸਮ ਹੋ ਗਿਆ ਖਰਾਬ, ਅਤੇ ਮੈਂ ਚੱਲਿਆ ਕਿੱਥੇ? ਮੈਂ ਚੱਲਿਆ ਸਨੋਫਾਲ ਦੇਖਣ, ਅਤੇ ਇਕੱਲਾ ਚੱਲਿਆ ਇਸ ਵਾਰ। ਉਹ ਕਹਿੰਦੇ ਨਹੀਂ ਹੁੰਦੇ ਸੋਲੋ ਟਰੈਵਲ, ਕੀ ਕਹਿੰਦੇ, ਸੋਲੋ ਟਰੈਵਲ ਕਰਨ ਲੱਗਾ ਇਸ ਵਾਰ, ਇਕੱਲਾ ਹੀ ਕਰਨ ਲੱਗਾ ਵਾਂ। ਅਤੇ ਆਪਣੇ ਫਰੈਂਡ ਨੂੰ ਕਿਹਾ ਸੀ, ਉਹਨੇ ਨਾ ਨੁੱਕਰ ਕਰਤੀ, ਅਤੇ ਤੁਹਾਨੂੰ ਪਤਾ ਫਿਰ ਸਨੋਫਾਲ ਪਈ ਹੈ, ਸਨੋਫਾਲ ਦੇਖਣ 'ਤੇ ਜਾਣਾ ਹੀ ਆ। ਅਤੇ ਹੁਣ ਇਕੱਲਾ ਹੀ ਚੱਲਿਆ ਵਾਂ, ਅਤੇ ਹਰਮਨ ਮੈਨੂੰ ਇੱਥੋਂ ਚੱਲਿਆ ਵਾ ਬੱਸ ਸਟੈਂਡ ਛੱਡਣ, ਅਤੇ ਬਾਅਦ 'ਚ ਤੁਹਾਨੂੰ ਮਿਲਦੇ ਅੱਗੇ ਆ ਕੇ ਰੂਟ 'ਤੇ। ਲੈ ਵੀ ਪਹੁੰਚ ਗਿਆ ਬੱਸ ਸਟੈਂਡ 'ਤੇ, ਇੱਥੋਂ ਹੁਣ ਬੱਸ ਫੜਦੇ ਹਾਂ ਪਠਾਨਕੋਟ ਦੀ, ਉਹ ਜਾਣੀ ਪਠਾਨਕੋਟ, ਪਠਾਨਕੋਟ ਚੱਲਦੇ ਹਾਂ। ਹਾਂਜੀ ਮਿੱਤਰੋ, ਇਸ ਟਾਈਮ ਮੈਂ ਪਹੁੰਚ ਗਿਆ ਜੀ ਪਠਾਨਕੋਟ ਬੱਸ ਸਟੈਂਡ 'ਤੇ, ਅਤੇ ਹੁਣ ਇੱਥੋਂ ਮੈਂ ਬੱਸ ਫੜਨੀ ਹੈ ਧਰਮਸ਼ਾਲਾ ਵਾਲੀ, ਅਤੇ ਰਸਤੇ 'ਚ ਉਤਰਨਾ ਮੈਂ ਸ਼ਾਹਪੁਰ, ਅਤੇ ਸ਼ਾਹਪੁਰੋਂ ਫਿਰ ਬੱਸ ਫੜਨੀ ਪੈਣੀ ਹੈ ਸੱਲੀ ਪਿੰਡ ਦੀ, ਕਿਉਂਕਿ ਮੈਂ ਜਿੱਥੇ ਜਾਣਾ ਉਹ ਉਸ ਪਿੰਡ ਦਾ ਨਾਮ ਹੈਗਾ ਸੱਲੀ। ਅਤੇ ਦੇਖੋ ਇਹ ਚੱਲੀ ਹੈ ਜੀ ਦਲੋਜੀ ਵਾਲੀ ਸਾਈਡ, ਚੰਬੇ ਵਾਲੀ ਸਾਈਡ, ਅਤੇ ਆਹ ਚੱਲੀ ਆ ਧਰਮਸ਼ਾਲਾ ਨੂੰ। ਹਾਂਜੀ ਮਿੱਤਰੋ, ਬੱਸ ਮਿਲ ਗਈ ਆਪਾਂ ਨੂੰ ਮਕਲੋੜਗੰਜ ਵਾਲੀ, ਅਤੇ ਰਸਤੇ 'ਚ ਸ਼ਾਹਪੁਰ ਉਤਰ ਜਾਣਾ ਹੁਣ, ਅਤੇ ਪਠਾਨਕੋਟ ਤੋਂ ਚੱਲ ਪੈਣਾ। ਹਾਂਜੀ ਮਿੱਤਰੋ, ਬੱਸ 'ਚ ਉਤਰ ਕੇ ਹੁਣੇ ਮੈਂ, ਅਤੇ ਇਸ ਟਾਈਮ ਮੈਂ ਹੈਗਾ ਸ਼ਾਹਪੁਰ, ਅਤੇ ਇੱਥੋਂ 100 ਮੀਟਰ ਦੂਰ 'ਤੇ ਆ ਬੱਸ ਸਟੈਂਡ, ਅਤੇ ਉੱਥੋਂ ਮਿਲਣੀ ਹੈ ਜਿਹੜਾ ਸ਼ਹਿਰ ਜਿੱਥੇ ਮੈਂ ਜਾਣਾ, ਪਿੰਡ ਸੱਲੀ ਪਿੰਡ। ਅਤੇ ਚਲੋ ਠੀਕ ਹੈ, ਬੱਸ ਸਟੈਂਡ ਜਾ ਕੇ ਮਿਲਦੇ ਹਾਂ। ਹਾਂਜੀ ਪਹੁੰਚ ਗਏ ਯਾਰ ਸੱਲੀ ਪਿੰਡ, ਅਤੇ ਨਾਲ ਹੈ ਆਪਣੇ ਜੋਗਿੰਦਰ ਬਾਈ, ਅਤੇ ਉਹ ਸਾਹਮਣੇ ਪਈ ਹੋਈ ਹੈ ਸਨੋਫਾਲ, ਉਹ ਸਾਹਮਣੇ। ਇਹ ਹੈਗਾ ਜੀ ਸੱਲੀ ਪਿੰਡ, ਅਤੇ ਸੱਲੀ ਮਾਰਕੀਟ ਹੈ, ਸੱਲੀ ਵੈਲੀ ਕਹਿੰਦੇ ਇਹਨੂੰ, ਅਤੇ ਨੀਚੇ ਚੱਲ ਰਿਹਾ। ਅੱਛਾ ਅੱਛਾ, ਉਹ ਸਾਹਮਣੇ ਪੜੀ ਹੈ ਜੀ ਸਨੋ, ਅਤੇ ਚਲੇ ਫਿਰ ਭਈਆ ਗਰ ਚਲੇ, ਚਲੋ ਚਲੋ। ਯਾਰ ਇੱਦਾਂ ਦੀ ਜਗ੍ਹਾ 'ਤੇ ਨਾ ਘੁੰਮਣ ਆਇਆ ਕਰੋ, ਇੰਨੀ ਜ਼ਿਆਦਾ ਸ਼ਾਂਤੀ ਹੈ ਨਾ ਇੱਥੇ। ਅਤੇ ਇਹ ਆਪਣੇ ਬਾਈ ਹੈਗੇ ਜੋਗਿੰਦਰ, ਅਤੇ ਇਹਨਾਂ ਦੇ ਸਾਰਾ ਤੁਹਾਨੂੰ ਦੱਸਾਂਗੇ, ਨੰਬਰ ਵਗੈਰਾ ਸਾਰੇ ਸ਼ੇਅਰ ਕਰਾਂਗੇ ਜੇ ਤੁਸੀਂ ਵੀ ਇਹ ਪਿੰਡ ਘੁੰਮਣ ਆਉਣਾ ਤਾਂ, ਕਿਉਂਕਿ ਤੁਸੀਂ ਜ਼ਿਆਦਾ ਲੋਕ ਜਾਂਦੇ ਹੋ ਮਕਲੋੜਗੰਜ ਦਲੋਜੀ ਵਗੈਰਾ, ਸ਼ਹਿਰਾਂ 'ਚ ਕੀ ਰੱਖਿਆ ਆ, ਪਿੰਡਾਂ ਵਾਲੀ ਲਾਈਫ ਇੰਜੋਏ ਕਰੋ। ਅਤੇ ਹੁਣ ਤੁਹਾਨੂੰ 2-3 ਦਿਨ ਨਾ ਇੱਥੇ ਪਿੰਡਾਂ ਵਾਲੀ ਲਾਈਫ ਹੀ ਇੰਜੋਏ ਕਰਾਉਣੀ ਆ। ਭਾਅ ਜੀ ਸਨੋਫਾਲ ਹੋਊਗੀ? ਹਾਂਜੀ ਸਰ ਹੋ ਗਈ ਆ, ਜੋ ਗਈ ਕੱਲ੍ਹ ਵੀ। ਅੱਛਾ ਲਓ ਜੀ, ਭਾਅ ਜੀ ਕਹਿ ਰਹੇ ਆ ਕਿ ਸਨੋਫਾਲ ਵੀ ਹੋਣੀ ਆ। ਅਤੇ ਕਿੰਨੇ ਸੋਹਣੇ ਖੇਤ ਆ ਯਾਰ, ਨਜ਼ਾਰਾ ਹੀ ਵੱਖਰਾ, ਵਾਈਬ ਹੀ ਵੱਖਰੀ ਆ। ਤਾਂ ਹੁਣ ਇਹਨਾਂ ਦੇ ਨਾ ਘਰ ਨੂੰ ਜਾ ਰਹੇ, ਘਰ ਕਿੱਧਰਲੀ ਸਾਈਡ ਹੈ? ਉੱਪਰ ਉੱਪਰ, ਠੀਕ ਹੈ ਠੀਕ ਹੈ। ਪਹਿਲਾਂ ਤਾਂ ਉਹ ਨੀਚੇ ਹੁੰਦਾ ਸੀ ਨਾ? ਅੱਛਾ ਅੱਛਾ, ਚਲੋ ਠੀਕ ਆ ਜੀ, ਉੱਪਰ ਪਹੁੰਚ ਕੇ ਮਿਲਦੇ ਤੁਹਾਨੂੰ। ਲਓ ਯਾਰ, ਬਾਈ ਦੇ ਘਰ ਜਾਣਾ ਨਾ, ਤਾਂ ਟਰੈਕ ਤਾਂ ਕਰਨਾ ਪੈਣਾ। ਆਪਾਂ ਨੀਚੇ 1 ਕਿਲੋਮੀਟਰ ਤੋਂ ਆਏ ਹਾਂ, ਇੱਥੇ ਸਨੋ ਮਿਲ ਗਈ ਸਾਨੂੰ, ਹੁਣ ਇਹ ਚੜ੍ਹਨਾ ਤੁਹਾਨੂੰ ਆਪਾਂ ਰਸਤਾ। ਚੱਲੀਏ ਭਾਅ ਜੀ, ਚਲੋ ਜੀ, ਚਲੋ ਜੀ, ਚਲੋ ਜੀ। ਲੈ ਬਈ ਕਿੰਨਾ ਸੋਹਣਾ ਵਿਊ ਆ ਰਿਹਾ ਯਾਰ, ਚਲੋ ਚੱਲਦੇ ਹਾਂ ਉੱਪਰ, ਹਲੇ ਉੱਪਰ ਘਰ ਆ, ਫਿਰ ਜਾ ਕੇ ਮਿਲਦੇ ਤੁਹਾਨੂੰ। ਬਾਈ ਆਪਕਾ ਘਰ ਤੋਂ ਕਾਫੀ ਉੱਚਾਈ ਪੇ ਆ ਨਾ, ਤੋ ਹੈ ਵੀ ਬਹੁਤ ਸੁੰਦਰ, ਇਹ ਤਾਂ ਲੋਕੇਸ਼ਨ ਬੜੀਆਂ ਘੈਂਟ ਘੈਂਟ ਆਉਣੀਆਂ ਯਾਰ, ਕਿੰਨੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨ ਆ ਇੱਥੇ ਯਾਰ, ਜ਼ਰੂਰ ਆਇਓ ਘੁੰਮਣ। ਬਾਕੀ ਉੱਤੋਂ ਜਾ ਕੇ ਵਿਊ ਦਿਖਾਉਣੇ, ਘਰ ਆ ਹੀ ਗਿਆ ਮੈਨੂੰ ਲੱਗਦਾ ਨਾ, ਬਾਈ ਕਾ ਘਰ ਆ ਗਿਆ, ਵਿੱਚੇ ਹਿੰਦੀ ਪੰਜਾਬੀ ਮਿਕਸ ਚੱਲਣ ਡੇ ਵਲੌਗ।
ਲਓ ਜੀ ਜੋਗਿੰਦਰ ਜੀ ਦੇ ਘਰ ਪਹੁੰਚ ਗਏ ਹਾਂ। ਜੋਗਿੰਦਰ ਜੀ ਜਾਂ ਪੇ ਤਾਂ ਬਹੁਤ ਘਰ ਹੈ ਪਿੱਛੇ, ਹੈ ਨਾ? ਅੱਛਾ ਅੱਛਾ ਠੀਕ ਹੈ ਠੀਕ ਹੈ। ਲਓ ਜੀ ਫਾਈਨਲੀ ਪਹੁੰਚ ਗਏ ਅਸੀਂ ਇਹਨਾਂ ਦੇ ਘਰੇ, ਸੁੰਦਰ ਸਵੀਟ ਹੋਮ, ਸਵੀਟ ਹੋਮ ਸੱਲੀ ਹਿੱਲ ਵਿਊ ਹੋਮ ਸਟੇ। ਬਾਥਰੂਮ ਇਹ ਪੁਰਾਣੇ ਟਾਈਪ ਕਾ ਬਣਾਇਆ ਨਾ? ਅੱਛਾ ਗਾਂ ਵਾਸਤੇ। ਅੱਛਾ ਅੱਛਾ ਤੇ ਇਹ ਜੀ ਇਹਨਾਂ ਦਾ ਪਿਆਰਾ ਜਿਹਾ ਘਰ। ਨਮਸਤੇ ਯਾਰ, ਬਹੁਤ ਸੋਹਣਾ ਘਰ ਬਣਾਇਆ, ਬਹੁਤ ਵਧੀਆ ਜੀ। ਗੰਦਰ ਜੀ ਅਭੀ ਇੱਧਰ ਤਿਆਰੀ ਚੱਲ ਰਹੀ ਹੈ ਨਾ? ਅੱਛਾ ਅੱਛਾ ਕਿੰਨਾ ਸੋਹਣਾ ਵਿਊ ਹੈ ਯਾਰ। ਲੋਕੇਸ਼ਨ ਦੱਸੋ ਮਾੜੀ ਜੀ ਜੋਗਿੰਦਰ ਜੀ। ਇਹ ਸੱਲੀ ਸਾਪੁਰ ਦੇ 20 ਕਿਲੋਮੀਟਰ ਜਦੋਂ ਅਸੀਂ ਜਾਂਦੇ ਹਾਂ ਮਕਲੋੜਗੰਜ, ਇਹ ਪਠਾਨਕੋਟ ਤੋਂ ਮਕਲੋੜਗੰਜ ਇੱਕ ਸ਼ਾਹਪੁਰ ਅੱਡਾ ਆਏਗਾ ਤੇ ਉੱਥੋਂ ਬੱਸ ਆਊਗੀ ਸਿੱਧੀ ਸੱਲੀ ਪਿੰਡ ਨੂੰ, ਸਾਈਡ ਤੇ ਇਹ ਲੈਫਟ ਸਾਈਡ ਤੇ ਤੇ ਬਹੁਤ ਸੋਹਣੀ ਲੋਕੇਸ਼ਨ ਹੈ ਯਾਰ, ਜ਼ਰੂਰ ਇੱਥੇ ਵਿਜ਼ਿਟ ਕਰਿਓ। ਨੰਬਰ ਮੈਂ ਇਹਨਾਂ ਦਾ ਸੈਂਡ ਕਰ ਦਾਂਗਾ ਤੁਹਾਨੂੰ। ਅਤੇ ਬਾਕੀ ਹੁਣ ਇੱਦਾਂ ਵਾ, ਹੁਣ ਬਹਿੰਦੇ ਹਾਂ ਘੜੀ, ਗੱਲਾਂ ਬਾਤਾਂ ਮਾਰਦੇ ਹਾਂ, ਫਿਰ ਤੁਹਾਡੇ ਨਾਲ ਕਰਦੇ ਗੱਲਾਂ ਬਾਤਾਂ ਹੋਰ। ਅਤੇ ਸ਼ਾਇਦ ਯਾਰ ਕੱਲ੍ਹ ਨੂੰ ਸਨੋਅ ਹੋ ਜਾਵੇ। ਓਏ ਜਿੰਮੀ ਹੈ, ਠੀਕ ਹੈ ਠੀਕ ਹੈ। ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਜਲਦੀ, ਅਤੇ ਵਲੌਗ ਦੇ ਨਾਲ ਕੰਟੀਨਿਊ ਰਿਹਾ। ਲਓ ਵੀ ਇਹਨਾਂ ਦੀ ਕਿਚਨ 'ਚ ਆ ਗਏ ਆਪਾਂ, ਅਤੇ ਇੱਧਰ ਕੀ ਬਣਦਾ ਪਿਆ? ਗਰਮ ਪਾਣੀ ਕਰਦੇ ਪਏ। ਅੱਛਾ ਅੱਛਾ ਨਮਸਤੇ, ਉਹ ਚਾਹ ਬਣ ਰਹੀ ਹੈ ਆਪਣੇ ਲਈ, ਅਦਰਕ ਵਾਲੀ ਜੋਗਿੰਦਰ ਜੀ? ਠੀਕ ਠੀਕ ਹੈ ਸਰ, ਅਤੇ ਇੱਥੇ ਸੇਕ ਰਹੇ ਹਾਂ ਅਸੀਂ ਅੱਗ, ਅਤੇ ਬਾਹਰ ਮੌਸਮ ਥੋੜ੍ਹਾ ਥੋੜ੍ਹਾ ਖਰਾਬ ਹੋਣਾ ਸ਼ੁਰੂ ਹੋ ਗਿਆ ਵਾ, ਅਤੇ ਮੈਨੂੰ ਲੱਗਦਾ ਬਾਰਿਸ਼ ਪਊਗੀ ਕਿਉਂਕਿ ਥੋੜ੍ਹਾ ਥੋੜ੍ਹਾ ਮੀਂਹ ਪੈਣਾ ਸ਼ੁਰੂ ਹੋ ਗਿਆ ਵਾ, ਕਿਉਂਕਿ ਬੈਕ ਸਾਈਡ 'ਤੇ ਨਾ ਬੱਦਲ ਬੜਾ ਹੋ ਗਿਆ। ਬਾਕੀ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਚਾਹ ਪੀ ਕੇ। ਬਈ ਗੱਲ ਇੱਦਾਂ ਆ, ਚਾਹ ਕਦੀ ਪੀਤੀ ਹੈ ਨਹੀਂ ਆ, ਪਰ ਪਹਾੜਾਂ 'ਚ ਆ ਕੇ ਪੀਣੀ ਪੈਣੀ ਆ ਕਿਉਂਕਿ ਯਾਰ ਇੱਥੇ ਨਾ ਠੰਡ ਬਹੁਤ ਜ਼ਿਆਦਾ ਆ। ਅਤੇ ਜੋਗਿੰਦਰ ਜੀ ਵੀ ਇੱਧਰ ਚਾਹ ਪੀ ਰਹੇ ਆ। ਜੈ ਹਿੰਦ ਜੈ ਹਿੰਦ ਜੈ ਹਿਮਾਚਲ ਜੈ ਹਿਮਾਚਲ ਜੈ ਪੰਜਾਬ ਜੈ ਪੰਜਾਬ ਬਿਲਕੁਲ। ਯਾਰ ਵਿਊ ਬਹੁਤ ਘੈਂਟ ਆ। ਲੈ ਵੀ ਰਿੰਕੂ ਵੀ ਆ ਗਿਆ। ਨਮਸਤੇ ਨਮਸਤੇ, ਕੈਸਾ ਹੈ? ਬੜੀਆ ਬੜੀਆ। ਕਹਾਂ ਗਿਆ ਥਾ? ਸਕੂਲ ਗਿਆ ਥਾ? ਇਤਨੇ ਕਿਤਨੇ ਵਜੇ ਛੁੱਟੀ ਹੋਤੀ ਹੈ? ਤੀਨ ਵਜੇ। ਯਾਰ ਜਦੋਂ ਪਿਛਲੀ ਵਾਰੀ ਆਏ ਸੀ ਨਾ ਉਦੋਂ ਰਿੰਕੂ ਛੋਟਾ ਸੀ, ਤੇ ਰਿੰਕੂ ਕਿੰਨੇ ਵਿੱਚ ਪੜ੍ਹਦਾ ਸੀ ਉਦੋਂ? 9th ਮੈਂ ਪੜ੍ਹਦਾ ਥਾ। ਅਬ ਕਿਤਨੀ ਮੈਂ? ਪਲੱਸ 1 ਮੈਂ ਹੋ ਗਿਆ। ਠੀਕ ਹੈ ਠੀਕ ਹੈ, ਉਹ ਸਭ ਵਧੀਆ। ਦੇਖ ਲਾ ਸਨੋਹ ਦੇਖਣੇ ਆਇਆ, ਮੁਝੇ ਪਛਾਣਾ ਨਹੀਂ ਆਪਣੇ ਲੱਗਦਾ। ਪਛਾਣਾ ਹੈ? ਕਹਾਂ ਪੇ ਗਏ ਥੇ ਹਮ ਘੁੰਮੇ? ਖਾਬਰੂ। ਹਾਂ ਖਾਬਰੂ ਵਾਟਰਫਾਲ ਗਏ ਥੇ। ਤੋ ਆਏ ਅਜੇ ਰਿੰਕੂ, ਤੇ ਰਿੰਕੂ ਨਾਲ ਅੱਜ ਮਾਰਾਂਗੇ ਗੱਲਾਂ ਬਾਤਾਂ। ਚੱਲ ਰਿੰਕੂ ਹੁਣ ਤੇ ਨਾਲ ਸੁਣਾਂਗੇ ਗਾਣਾ, ਬੜੇ ਨਵਾਂ ਗਾਣਾ ਸੁਣਾਣਾ। ਹਾਂ ਗਾਣੇ ਸੁਣਾਵਾਂਗੇ ਰਿੰਕੂ ਨੂੰ। ਤੇ ਰਿੰਕੂ ਚੱਲ ਡਰੈਸ ਡਰੁੱਸ ਜੋਬ ਕਰਨਾ ਚੇਂਜ ਹੋ ਤੇ ਆ ਜਾ ਫਿਰ ਬੈਠ ਕੇ ਗੱਲਾਂ ਬਾਤਾਂ ਕਰੀਏ। ਹਾਂ ਬਾਹਰ ਦਾ ਮਾਹੌਲ ਕੁਝ ਇਸ ਤਰ੍ਹਾਂ ਦਾ ਵਾ, ਇਧਰਲੀ ਸਾਈਡ ਤੋਂ ਹੋ ਗਿਆ ਹਨੇਰਾ ਪੂਰਾ, ਤੇ ਉਹ ਸਾਹਮਣੇ
ਸਨਸੈੱਟ ਕਹਿੰਦੇ, ਸਨਸੈੱਟ ਹੀ ਕਹਿੰਦੇ ਆ, ਸਨਸੈੱਟ ਹੋ ਰਿਹਾ ਵਾ ਅਤੇ ਉਹ ਪੰਜਾਬ ਵਾਲੀ ਸਾਈਡ ਆ ਅਤੇ ਕਿੰਨਾ ਵਧੀਆ ਯਾਰ ਵਿਊ ਆ ਰਿਹਾ ਹੈ ਨਾ। ਅਤੇ ਇੱਧਰ ਰਸੋਈ 'ਚ ਕੰਮ ਕਰਦੇ ਪਏ ਆ ਜੋਗਿੰਦਰ ਬਈਆ ਅਤੇ ਥੱਲੇ ਲਾਈਟਾਂ ਚੱਲਦੀਆਂ ਪਈਆਂ, ਉੱਪਰ ਵੀ ਘਰ ਹੈਗੇ, ਉਹ ਵੀ ਤੁਹਾਨੂੰ ਦਿਖਾਊਂਗਾ, ਥੋੜ੍ਹਾ ਜਿਹਾ ਹਨੇਰਾ ਹੋਏ ਫਿਰ ਤੁਹਾਨੂੰ ਦਿਖਾਊਂਗਾ। ਅਤੇ ਬਾਕੀ ਵਲੌਗ ਦੇ ਨਾਲ ਬਣੇ ਰਿਹੋ। ਲੈ ਬਈ ਰਿੰਕੂ ਲਗਾਤੀ ਆਗ, ਚੱਲ ਵਧੀਆ ਵਧੀਆ। ਫਿਰ ਤਾਂ ਰਿੰਕੂ ਨੇ ਇੱਧਰ ਅੱਗ ਲਾਤੀ ਆ ਅਤੇ ਹੁਣ ਆਪਾਂ ਸੇਕਾਂਗੇ ਅੱਗ ਅਤੇ ਉਹ ਵਧੀਆ ਜਿਹਾ ਵਿਊ ਇੰਜੋਏ ਕਰਾਂਗੇ। ਕਿਉਂ ਨਹੀਂ ਲੱਗਣਾ ਤੈਨੂੰ ਪਹਿਲਾਂ? ਉਹ ਜਿਹੜਾ ਪੁਰਾਣਾ ਮਕਾਨ ਥਾ ਉਹ ਕਿੱਦਾਂ ਦਾ ਲੱਗਦਾ ਤੁਹਾਨੂੰ? ਉਹ ਜਿਹੜਾ ਪਹਿਲਾਂ ਤੁਸੀਂ, ਹਾਂਜੀ ਵਧੀਆ ਹੀ ਆ, ਉਹ ਲੋਕੇਸ਼ਨ ਵਧੀਆ ਸੀ ਹੈ ਨਾ। ਕਿੰਨੇ ਘਰ ਸੀ ਉੱਥੇ? ਇਹ ਤੁਹਾਡਾ ਕੱਲਿਆਂ ਦਾ ਸੀ? ਮੈਨੂੰ ਅੱਛਾ ਅੱਛਾ ਨੁਕਸਾਨ ਕਾਫੀ ਹੋ ਗਿਆ ਨਾ। ਕਦੋਂ ਆਇਆ ਸੀ ਭਲਾ? 11 ਲੱਖ ਰੁਪਏ ਦਾ ਨੁਕਸਾਨ 2021 ਚ ਜਦੋਂ ਬਾਰਿਸ਼ਾਂ ਆਈਆਂ ਸੀ ਮਕਲੋੜਗੰਜ ਵਾਲੀ ਸਾਈਡ ਤੇ। ਸਾਰਾ ਜੀ ਫਲੱਡ ਗਿਆ ਨਾ, ਉਹ ਨਿਕਲ ਗਿਆ ਸਾਰਾ। ਨਹੀਂ ਚੱਕਰ ਕੋਈ ਬੱਦਲ ਬੁੱਦਲ ਫਟਿਆ ਸੀ? ਨਹੀਂ ਬਾਰਿਸ਼ ਹੋਈ ਲਗਾਤਾਰ 4-5 ਦਿਨ, ਰਾਤ ਦਿਨ ਨੌਨ ਸਟਾਪ ਧਰਤੀ ਦਾ ਪਾਣੀ ਹੋ ਗਿਆ ਪੂਰਾ। ਜ਼ੋਰ ਨਾਲ ਜੀ ਫਿਰ ਪਹਿਲੇ ਸਲੋ ਲੱਗੀ ਨਾ 2-3 ਦਿਨ, ਚੌਥੇ ਦਿਨ ਬੜੀ ਤੇਜ਼ ਲੱਗੀ, ਫਿਰ ਤੇਜ਼ ਕੇ ਲੱਗੀ ਤਾਂ ਪੂਰੀ ਦਰਦ ਨਿਕਲ ਗਈ ਸਾਰੀ। ਅੱਛਾ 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 ਪਾਣੀ ਆ ਗਿਆ ਥੱਲੇ ਦੇ। ਅੱਛਾ ਅੱਛਾ ਫਿਰ ਸਮਾਨ ਚੱਕਿਆ, ਸਮਾਨ ਟੁੱਟ ਵੱਜ ਗਿਆ ਸਾਰੇ, ਕੰਬਲ ਕੁੰਬਲ ਦਾ ਰਜਾਈਆਂ ਜਿਵੇਂ ਕਈ ਤਾਂ ਸੜ ਗਈਆਂ ਤੇ ਬੜੀ ਮੁਸ਼ਕਿਲ ਨਾਲ ਲੋਕਾਂ ਦੇ ਘਰ ਰੱਖਿਆ ਸਮਾਨ। ਅੱਛਾ ਅੱਛਾ ਫਿਰ ਕੋਈ ਪੰਚਾਇਤ ਵਾਲਾ ਸਦੱਸਿਆ, ਕੋਈ ਬੀਜੇਪੀ, ਕੋਈ ਨਹੀਂ ਆਇਆ। ਬੋਲੇ ਮਰੋ ਬੋਲੇ ਆਪਣੇ ਨਾਲ। ਅੱਛਾ ਅੱਛਾ ਫਿਰ ਕਿਆ ਦੇਣਾ ਵੋਟ ਇਹ ਬੰਦੀ ਕਿ ਕੋਈ ਆਏਗਾ ਤਾਂ ਬੋਲੇ ਮੈਂ। ਉੱਦਾਂ ਹੀ ਡੰਡਾ ਮਾਰ ਦਿੰਦਾ। ਆਪ ਡੇਲੀ ਐਸੇ ਅੱਗ ਸੇਕਦੇ ਹੋ? ਅੰਦਰ ਤਾਂ ਡੇਲੀ ਹੀ ਅੱਜ ਕੱਲ੍ਹ ਠੰਡ 'ਚ, ਪਰ ਸਾਡੇ ਗਰਮੀ 'ਚ ਤਾਂ ਨਹੀਂ ਜਗਾਉਂਦੇ ਇੰਨੀ ਅੱਗ। ਨਹੀਂ ਗਰਮੀਆਂ 'ਚ ਲੋੜ ਵੀ ਨਹੀਂ ਪੈਂਦੀ, ਪਰ ਅੱਜ ਕੱਲ੍ਹ ਤਾਂ ਬਾਹਰ ਨਾ, ਅੰਦਰ ਤਾਂ ਫਿਰ ਸਵੇਰੇ ਸੁਬਹ ਸ਼ਾਮ ਜ਼ਿਆਦਾ, ਪਰ ਦਿਨ ਨੂੰ ਨਹੀਂ। ਅੱਛਾ ਸਵੇਰੇ ਸ਼ਾਮ ਲੱਕੜੀ ਬੜਾ ਹੈ ਨਾ ਆਪਕੇ ਜਾਂ ਪੇ? ਲੱਕੜ ਬਥੇਰਾ। ਮਾੜੀ ਮਾੜੀ ਆਵਾਜ਼ ਆਈ ਜਾਂਦੀ ਪਾਣੀ ਦੀ ਹੈ ਨਾ? ਪਾਣੀ ਹਵਾ ਜਾਂਦੀ ਨਹੀਂ, ਹਵਾ ਨਾਲ ਪਾਣੀ ਉੱਪਰ ਉੱਪਰ ਨੀਚੇ ਹੁੰਦਾ। ਹਾਂ ਨੀਚੇ ਉਹ ਹੈ ਨਾ ਪਾਵਰ ਹਾਊਸ। ਲਓ ਜੀ ਉੱਪਰਲੀ ਸਾਈਡ ਵੀ ਦੇਖ ਲਓ, ਆਸਮਾਨ ਤਾਰੇ ਚੜੇ ਹੋਏ ਆ ਤੇ ਆਪਾਂ ਆਏ ਇੱਧਰ ਸਨੋ ਦੇਖਣ ਤੇ ਸਨੋ ਹੁਣ ਕਿਸਮਤ ਹੀ ਆ ਨਾ। ਲਗਾ ਥਾ ਨਹੀਂ ਇੱਧਰ ਦਿਖਾਈ ਦਿੱਤਾ ਹੈ? ਅੱਛਾ ਅੱਛਾ ਨਹੀਂ ਕਿਤਨੇ ਨਹੀਂ ਜਬ ਮਾਨ ਲਓ ਹਮ ਪੈਦਲ ਚਲਤੇ ਆਜ ਮੈਂ ਕੱਲ ਆ ਜਾਤਾ ਤੋ ਕਿਤਨੀ ਦੂਰ ਜਾ ਕੇ ਸਨੋ ਮਿਲ ਜਾਤਾ ਮੁਝੇ ਪਤਾ ਗਏ? ਹਾਂ ਨਹੀਂ ਪੈਦਲ ਚਲਤੇ ਚਲਤੇ ਹਮੇ ਉਹ ਅੱਗੇ ਉਹ ਜੋ ਉੱਪਰ ਪਾਵਰ ਹਾਊਸ ਉੱਤੇ ਮਿਲ ਜਾਣ। ਪਾਵਰ ਹਾਊਸ ਆ ਲੱਗੀ ਕਿਲੋਮੀਟਰ ਲਿੰਗਾ ਮਤਲਬ ਅੱਧਾ ਕਿਲੋਮੀਟਰ ਅੱਗੇ। ਅੱਛਾ ਇੱਥੇ ਪੈ ਗਈ ਸੀ ਸਵੇਰੇ? ਹਾਂ ਅੱਛਾ ਸਵੇਰੇ ਲੱਗੀ ਹੋਈ। ਕਿੰਨੇ ਵਜੇ ਦੀ ਗੱਲ ਹੈ? ਕਿੰਨੇ ਵਜੇ? ਕੋਈ 1:30 ਵਜੇ, ਕੋਈ 1 ਵਜੇ, 1 ਵਜੇ, 1 ਵਜੇ। ਅੱਛਾ ਵੋਹੀ ਤਾਂ ਦੇਖਣੀ ਹੈ ਇਧਰ ਆ ਰਹੀ ਹੈ ਪਿੱਛੇ। ਅੱਛਾ ਅੱਛਾ ਆ ਗਈ ਸੀ। ਅੱਛਾ ਅੱਛਾ ਫਿਰ ਮਤਲਬ ਸਵੇਰ ਆ ਜਾਏਗੀ ਹੈ ਨਾ ਕਹੀ ਸੇ ਕਹੀ? ਯਾਰ ਬੱਦਲ ਹੋ ਗਏ ਇੱਧਰ ਵੀ ਸਾਈਡ ਆ ਦੇਖੋ ਆ ਰਹੇ ਬੱਦਲ ਹੈ ਨਾ ਠੀਕ ਹੈ ਠੀਕ ਹੈ। ਸਵੇਰੇ ਹੋਈ ਸੀ ਪਰ ਮੌਸਮ ਤਾਂ ਸੇਮ ਅੱਜ ਅੱਜ ਸਗੋਂ ਘੱਟ ਦੱਸਿਆ ਸੀ ਹੈ ਨਾ, ਕੱਲ੍ਹ ਸਗੋਂ ਜ਼ਿਆਦਾ ਦੱਸਿਆ, ਕੱਲ੍ਹ ਤਾਂ ਪੈ ਜੂਗੀ ਹੈ ਨਾ। ਅੱਜ ਜਿੱਦਾਂ ਟੈਂਪਰੇਚਰ ਵੀ ਨਹੀਂ ਸੀ ਦੱਸਿਆ ਕਿ ਲੋਅ ਹੋਣਾ ਹੈ ਨਾ, ਅੱਜ ਬਾਰਿਸ਼ ਨਹੀਂ ਨਾ ਦੱਸੀ ਨੀ। ਅੱਜ ਕਿੰਨੇ ਪਰਸੈਂਟ ਦੱਸੀ ਸੀ? ਉਦਾਂ 60% ਦੱਸੀ ਸੀ ਨਾ ਤੇ ਉੱਥੇ ਪੈ ਗਈ ਬਰਫ਼ ਹੈ ਨਾ, ਤੇ ਕੱਲ 80% ਦੱਸੀ ਹੈ ਤੇ ਕੱਲ ਫਿਰ ਇੱਥੇ ਤਾਂ ਪੈ ਹੀ ਜਾਊਗੀ। ਚਲੋ ਠੀਕ ਆ ਦੇਖਦੇ ਹੁਣ। ਕਹਿੰਦੇ ਕਿੰਨੇ ਚਿਰ ਬਾਅਦ ਪਈ ਵਾਰੀ ਵੈਸੇ ਸਨੋ ਇੱਥੇ?
ਹਰ ਸਾਲ ਹੀ ਪੈਂਦੀ ਰਹਿੰਦੀ ਪਰ ਇਸ ਸਾਲ ਲੇਟ ਹੋ ਗਈ। ਨਹੀਂ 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 ਇੱਥੇ ਆਪ ਕੇ ਸੱਲੀ ਮੇ ਬਾਰ ਤਿੰਨ ਵਾਰੀ ਪਈ। ਅੱਛਾ ਇਸ ਸਾਲ ਇੱਕ ਵਾਰੀ ਪਈ ਹੈ। ਅੱਛਾ ਸੱਲੀ ਚ ਹਾਂਜੀ ਠੀਕ ਹੈ। ਉੱਪਰ ਪਈ ਕਿਨੇ ਪਹਿਲੇ। ਅੱਛਾ ਉੱਪਰ ਉੱਪਰ ਉਹ ਮੈਨੂੰ ਰਿੰਕੂ ਕਹਿਣ ਡਿਆ ਕਹਿੰਦਾ ਇੱਥੇ ਸਾਡੇ ਗਾਓਂ ਮੇ ਕਾਫੀ ਦੇਰ ਪਹਿਲੇ ਪਹਿਲੇ ਜ਼ਿਆਦਾ ਪੜ੍ਹਤੀ ਥੀ ਬੜੀ। ਇੱਧਰ ਕੇ ਥੱਲੇ ਦਰੀਣੀ ਤੱਕ ਮੈਂ ਦੱਸਿਆ ਤੁਹਾਨੂੰ ਦੋ ਦੋ ਫੁੱਟ ਥੱਲੇ ਤੱਕ ਚੱਲੀ। ਨਹੀਂ ਪਿਛਲੇ ਸਾਲ ਨਹੀਂ ਨਾ ਜਹਾਂ ਪਰ ਪੜ੍ਹੀ ਉੱਪਰ ਹੀ ਪੜ੍ਹੀ ਥੀ। ਪਈ ਥੀ ਇੱਥੇ ਤਿੰਨ ਵਾਰ ਪਿਛਲੀ ਵਾਰੀ ਵੀ ਤਿੰਨ ਵਾਰੀ ਮਤਲਬ ਫਿਰ ਪੈਣ ਲੱਗ ਪਈ ਆ। ਹੁਣ ਉਹੀ ਹਾਲਾਤ ਹੋ ਗਏ ਕਿ ਸਾਡੇ ਪੰਜਾਬ ਚ ਵੀ ਪੈਣੀ ਸ਼ੁਰੂ ਹੋ ਗਈ ਉਹੀ ਜਿੱਦਾਂ ਉਹ ਉਦਣ ਕਿੰਨੇ ਸੀ ਹਨਾ। ਮਤਲਬ ਆਉਂਦੇ ਟਾਈਮ ਤੱਕ ਹੋ ਜੂਗੀ ਮਤਲਬ ਸਨੋ ਪੈਣੀ। ਪਹਿਲਾਂ ਮੈਨੂੰ ਨਾ ਪੁਰਾਣੇ ਬੰਦੇ ਦੱਸਦੇ ਸੀ ਆਪਾਂ ਨਾ ਦਲੋਜੀ ਗਏ ਘੁੰਮਣ, ਉੱਥੇ ਮੈਨੂੰ ਇੱਕ ਪੁਰਾਣਾ ਮਤਲਬ ਹੋਟਲ ਵਾਲਾ ਮਿਲਿਆ ਕੋਈ, ਉਹ ਮੈਨੂੰ ਕਹਿੰਦਾ ਹੁੰਦਾ ਸੀ ਕਹਿੰਦਾ ਬਨੀ ਖੇਤ ਤੱਕ ਤਾਂ ਪੈਂਦੀ ਪੈਂਦੀ ਆ, ਬਨੀ ਖੇਤ ਹੁਣ ਵੀ ਪਈ ਆ। ਤੇ ਮੈਂ ਉਹਨੂੰ ਪੁੱਛਿਆ ਕਿ ਮੈਂ ਕਿਹਾ ਕਿੱਥੋਂ ਤੱਕ ਪੈਂਦੀ ਹੁੰਦੀ ਸੀ ਅੱਜ ਤੋਂ ਮੰਨ ਲਓ 10 ਸਾਲ 20 ਸਾਲ ਪਹਿਲਾਂ, ਕਹਿੰਦਾ ਪਠਾਨਕੋਟ ਤੱਕ ਵੀ ਪਈ ਆ। ਕਾਂਗੜੇ ਤੱਕ ਵੀ ਪੈਂਦੀ ਹਾਂ ਬਿਲਕੁਲ। ਮੈਂ ਮੈਕਲੋਡਗੰਜ 2007-08 ਚ ਨਾ ਤਾਂ ਤੁਹਾਡੇ ਕਿੰਨੇ ਤੱਕ ਪਈ ਗਈ ਸੀ ਕਿ ਰਾਜੇ ਦਾ ਕਿਲਾ ਕਾਂਗੜਾ ਚ ਉੱਥੇ ਪੈ ਗਈ ਸੀ, ਚਿੰਤਪੁਰਨੀ ਦੇ ਲਾਗੀ ਸ਼ਾਗੀ ਪੈ ਗਈ। ਅੱਛਾ ਲਗਾ ਲਓ ਸਾਹਿਬ। ਨਹੀਂ ਨਹੀਂ ਪਠਾਨਕੋਟ ਦੀ ਉਹਨੇ ਮੈਨੂੰ ਕਿਹਾ, ਮੈਂ ਕਿਹਾ ਪਠਾਨਕੋਟ ਪੈ ਤਾਂ ਸਕਦੀ ਨਹੀਂ ਆ। ਉਹਨੇ ਮੈਨੂੰ ਕਿਹਾ ਕਹਿੰਦਾ ਪਠਾਨਕੋਟ ਤੱਕ ਪੈਂਦੀ ਹੁੰਦੀ ਸੀ ਅੱਜ ਤੋਂ ਪਤਾ ਨਹੀਂ 20-30 ਸਾਲ ਪਹਿਲਾਂ, ਇੱਦਾਂ ਕਰਕੇ ਗਿਆ ਸੀ। ਇਹਦਾ ਪੈਣ ਦਾ ਕਾਰਨ ਇਹੀ ਆ, ਦਰਖਤ ਜ਼ਿਆਦਾ ਵੱਢ ਦਿੱਤੇ ਹਨਾ, ਹੁਣ ਖਤਮ ਹੋ ਗਏ ਨਾ, ਜ਼ਿਆਦਾ ਪ੍ਰਦੂਸ਼ਣ ਜ਼ਿਆਦਾ ਹੋ ਗਿਆ ਉਸਦੀ ਵਜ੍ਹਾ ਨਾਲ। ਫਿਰ ਜੇ ਜੰਗਲ ਹੋਏਗਾ ਤੇ ਫੇਰ ਹੀ ਪਏਗੀ ਹਨਾ, ਜ਼ਿਆਦਾ ਜੰਗਲ ਹੋ। ਆ ਮੈਨੂੰ ਕਹਿੰਦਾ ਸੀ ਰਿੰਕੂ ਕਹਿੰਦਾ ਇੱਥੇ ਉਹ ਦਰਖਤ ਹੁੰਦੇ ਸੀ ਕਿਹੜੇ, ਦੇਵਦਾਰ। ਦੇਵਦਾਰ ਦੇ ਵੀ ਹੁੰਦੇ ਉਹ ਕੱਟਲੇ, ਲੋਕਾਂ ਨੇ ਬਥੇਰੇ ਦਰਖਤ ਕੱਟੇ ਗਏ ਰਾਤੋਂ ਰਾਤ। ਇੱਕ ਉਹਦੇ ਹੁੰਦੇ ਆ, ਇੱਕ ਦੇਵਦਾਰ ਹੋਰ ਕਿਹੜੇ ਹੁੰਦੇ ਜ਼ਿਆਦਾ ਇੱਥੇ, ਚੀਲ ਦੇ ਦਰਖਤ ਜਿਹੜੇ ਲੰਮੇ ਜੇ ਹਨਾ, ਆਹ ਰਸਤੇ ਚ ਬੜੇ ਆਏ ਸੀ ਜਦੋਂ ਆਪਾਂ ਸ਼ਾਹਪੁਰ ਤੋਂ ਤਾਂ ਨੂੰ ਆਏ। ਇਹ ਸਾਡੇ ਪੰਜਾਬ ਚ ਨੀ ਹੋ ਸਕਦੇ ਦਰਖਤ ਇੱਧਰ? ਨਹੀਂ ਕਾਂਗੜਾ ਜ਼ਿਲ੍ਹਾ ਮੈਂ ਗਿਆ ਹੂੰ, ਉਹੀ ਹੈ ਨਾ ਮਕਲੋੜਗੰਜ ਧਰਮਸ਼ਾਲਾ ਦੇ ਥੱਲੇ ਨੀਚੇ ਆਤੇ ਗੱਗਲ ਤੋਂ ਥੱਲੇ। ਸੋਹਣਾ ਵੈਸੇ ਉਹ ਵੀ, ਉੱਥੋਂ ਪਹਾੜ ਬੜੇ ਵਧੀਆ ਲੱਭਦੇ ਆ ਜਿਹੜੇ ਸਨੋਹ ਵਾਲੇ ਆ ਨਾ, ਉਹ ਸਰੋਂ ਜੀ ਹੋਈ ਹੁੰਦੀ ਇਹਨਾਂ ਦਿਨਾਂ ਦੇ ਵਿੱਚ ਉਹ ਬੜੇ ਬੱਸ ਸਟੈਂਡ ਤੇ। ਚਲੋ ਠੀਕ ਆ, ਤੇ ਇਧਰ ਸੇਕਦੇ ਪਏ ਆ ਅੱਗ, ਤੇ ਅੱਜ ਵਾਲਾ ਵਲੋਗ ਬਸ ਇੰਨਾ ਹੀ, ਤੇ ਕੱਲ ਫਿਰ ਜਾਏਂਗੇ ਘੁੰਮਣੇ ਹਨਾ, ਬਰਫ ਦੇਖਣੇ ਬਿਲਕੁਲ। ਕੱਲ ਯਾਰ ਦਿਖਾ ਦੇਣੀ ਹੈ ਆਪਣੇ, ਠੀਕ ਹੈ ਵਲੋਗ ਮੈਂ ਬਤਾ ਦੋ ਦਿਖਾ ਹੀ ਦੇਗੇ, ਚਾਹੇ ਹੱਥ ਚ ਫੜ ਕੇ ਤਾਂ ਨੂੰ ਉਡਾ ਕੇ ਆਪਾਂ ਵੀਡੀਓ ਬਣਾਉਣੀ ਆ ਮਿੱਤਰਾਂ ਦੇ ਪਿੰਡ ਵੀ, ਮਿੱਤਰਾਂ ਪਿੰਡ ਵੀ ਬਰਫ ਡਿੱਗਦੀ। ਕਿਆ ਭਲਾ ਮਿਲ ਜਾਏਗੀ? ਬੋਹੀ ਮੈਂ ਤੂੰ ਵੀਡੀਓ ਬਣਾਉਣੀ ਤਾਂ ਆਇਆ ਆਇਆ ਹੂੰ। ਅੱਧਾ ਘੰਟਾ ਪਈ ਕਿੰਨਾ ਕੁ ਚਿਰ? ਉਦੋਂ ਮੈਂ ਕਿੱਥੇ ਹੋਊਂਗਾ, ਉਦੋਂ ਮੈਂ ਸ਼ਾਹਪੁਰ ਸੀ ਨੂਰਪੁਰ ਤੋਂ। ਅੱਛਾ ਅੱਛਾ ਜਦੋਂ 85 ਰੁਪਏ ਵਾਲੀ ਗੱਲ ਹੋਣ ਡੀ ਤਾਂ ਹੋ ਰਹੀ ਸੀ। ਠੀਕ ਹੈ ਠੀਕ ਆ, ਚਲੋ ਠੀਕ ਆ ਯਾਰ, ਕੱਲ੍ਹ ਤੁਹਾਨੂੰ ਫਿਰ ਕੱਲ੍ਹ ਵਾਲੇ ਵਲੋਗ 'ਚ ਦਿਖਾਵਾਂਗੇ ਆਪਾਂ ਸਨੋਫਾਲ, ਅਤੇ ਆਹ ਵਾਲਾ ਵਲੋਗ ਇੱਥੇ ਖਤਮ ਕਰਦੇ ਹਾਂ।
ਤੇ ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਵਾਲੇ ਵਲੌਗ 'ਚ ਪੂਰੀ ਐਨ ਨੌਲੇਜ ਦੇਵਾਂਗੇ ਤੁਹਾਨੂੰ। ਹਾਂ ਅਤੇ ਕੱਲ੍ਹ ਵਾਲਾ ਵਲੌਗ ਦੇਖਣ ਵਾਲਾ ਵਾ। ਬਸ ਹੁਣ ਇਹਨਾਂ ਨੇ ਵੀ ਸਰ ਹੋਣਾਂ ਨੇ ਵੀ ਕਹਿ ਤਾ ਅਤੇ ਮੈਡਮ ਹੋਣਾਂ ਨੇ ਵੀ ਕਹਿ ਤਾ ਕਿ ਆਹ ਮੈਡਮ ਇਹ ਸਰ ਜ਼ਿੰਮੇਵਾਰੀ ਘੱਟ ਲੈ ਰਹੇ ਸਨੋਂ ਦੀ। ਮੈਡਮ ਜੀ ਕਹਿ ਰਹੇ ਆ ਕਿ ਮਿਲ ਜੂਗੀ ਇੱਥੇ ਪਾਸ ਹੀ, ਇੱਥੇ ਨਾਲ ਹੀ ਚੱਲ ਜਿਓ ਤੁਹਾਨੂੰ ਮਿਲ ਜੂਗੀ। ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਅਤੇ ਹੁੰਦੀ ਪਈ ਸੀ ਇੱਥੋਂ ਅੱਧਾ ਕਿਲੋਮੀਟਰ ਅੱਗੇ ਇੱਧਰਲੀ ਸਾਈਡ ਜਾ ਕੇ। ਅਤੇ ਚਲੋ ਠੀਕ ਆ ਯਾਰ, ਕੱਲ੍ਹ ਵਾਲਾ ਵਲੌਗ ਮਿਸ ਨਾ ਕਰਿਓ, ਇਹ ਵੀ ਇਹਨੂੰ ਸ਼ੇਅਰ ਕਰ ਦਿਓ ਅਤੇ ਕੱਲ੍ਹ ਵਾਲਾ ਮਿਸ ਨਾ ਕਰਿਓ। ਠੀਕ ਆ ਜੀ, ਓਕੇ ਬਾਏ।